ਕੀਤੇ ਗਏ ਨੇ। ਧੰਨ ਗੁਰੂ ਰਾਮਦਾਸ ਸਾਹਿਬ ਜੀ ਦਾ ਗੁਰਤਾ ਗਤੀ ਦਿਵਸ ਹੈ। ਇਸ ਸੰਬੰਧ ਦੇ ਵਿੱਚ ਇਹ ਸ਼ਬਦ ਜਿਹੜੇ ਨੇ ਉਹ ਪੜ੍ਹੇ ਗਏ ਨੇ। ਇਸ ਢੰਗ ਦੇ ਨਾਲ ਗੁਰੂ ਰਾਮਦਾਸ ਸਾਹਿਬ ਜੀ ਨੇ ਭਾਈ ਗੁਰਦਾਸ ਕਹਿੰਦੇ ਨੇ ਅੰਮ੍ਰਿਤਸਰ ਨਗਰ ਦੀ ਨੀਂਹ ਰੱਖੀ ਹੈ, ਉੱਥੇ ਤਾਲ ਬਣਾਇਆ ਹੈ। ਉਸੇ ਤਾਲ ਵਿੱਚ ਧੰਨ ਗੁਰੂ ਅਰਜਨ ਸਾਹਿਬ ਪਿਤਾ ਜੀ ਨੇ ਹਰਿਮੰਦਰ ਤਿਆਰ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਹੈ। ਧੰਨ ਗੁਰੂ ਰਾਮਦਾਸ ਸਾਹਿਬ ਪਿਤਾ ਮਹਾਰਾਜ ਜੀ ਦਾ ਜੀਵਨ ਪੜ੍ਹਾਂਗੇ ਤੇ ਧੰਨ ਗੁਰੂ ਰਾਮਦਾਸ ਪਿਤਾ ਮਹਾਰਾਜ ਜੀ ਦੀ ਗੁਰਤਾ ਗਤੀ ਤੇ ਬੈਠਣ ਤੋਂ ਬਾਅਦ ਪੰਥ ਦੀ ਚੜ੍ਹਦੀ ਕਲਾ ਵਾਸਤੇ ਸਿੱਖੀ ਦੀ ਔਰ ਸਿੱਖਾਂ ਦੀ ਚੜ੍ਹਦੀ ਕਲਾ ਵਾਸਤੇ ਬੜੇ ਕਾਰਜ ਕੀਤੇ ਨੇ। ਪਰ ਅੱਜ ਅਸੀਂ ਉਹ ਕਾਰਜ ਜਿਹੜੇ ਛੱਡਦੇ ਚਲੇ ਜਾ ਰਹੇ ਹਾਂ। ਧੰਨ ਗੁਰੂ ਰਾਮਦਾਸ ਪਿਤਾ ਮਹਾਰਾਜ ਜੀ ਨੇ ਮਰਿਆਦਾ ਪ੍ਰਾਪਤੀ ਕੀਤੀ, ਦਸਵੰਧ ਦੀ ਪ੍ਰਥਾ ਸ਼ੁਰੂ ਕੀਤੀ। ਅੱਜ ਹਰ ਦ੍ਰਿਸ਼ਟੀ ਜਿਹੜਾ ਹੈ ਉਹ ਸੋਹੀ ਰਾਗ ਵਿੱਚ ਉਚਾਰਨ ਕੀਤੀਆਂ ਚਾਰ ਲਾਵਾਂ ਲੈਣ ਤੋਂ ਬਾਅਦ ਦ੍ਰਿਸ਼ ਧਰਮ ਚ ਪ੍ਰਵੇਸ਼ ਕਰਦਾ ਹੈ। ਉਹ ਲਾਵਾਂ ਵੀ ਧੰਨ ਗੁਰੂ ਰਾਮਦਾਸ ਪਿਤਾ ਮਹਾਰਾਜ ਜੀ ਨੇ ਉਚਾਰਨ ਕੀਤੀਆਂ ਹੋਈਆਂ ਨੇ। ਸਤਿਗੁਰੂ ਗੁਰੂ ਰਾਮਦਾਸ ਪਿਤਾ ਮਹਾਰਾਜ ਬਹੁਤ ਥੋੜਾ ਸਮਾਂ ਗੁਰਤਾ ਗੱਦੀ ਤੇ ਬਿਰਾਜਮਾਨ ਰਹੇ, ਪਰ ਤੁਸੀਂ ਵੇਖੋ ਕਿੱਥੋਂ ਗੁਰੂ ਰਾਮਦਾਸ ਸਾਹਿਬ ਜੀ ਨੇ ਸਫ਼ਰ ਸ਼ੁਰੂ ਕੀਤਾ ਸੀ। ਜਦੋਂ ਤਖ਼ਤ ਤੇ ਬਿਰਾਜਮਾਨ ਹੋਏ ਲੋਕਾਂ ਨੇ ਪੁੱਛਿਆ ਧੰਨ ਗੁਰੂ ਰਾਮਦਾਸ ਅੱਜ ਆਪ ਜੀ ਇਤਨੀ ਉੱਚੀ ਪਦਵੀ ਤੇ ਬਿਰਾਜਮਾਨ ਹੋ, ਹੁਣ ਆਪ ਜੀ ਨੂੰ ਕਿਵੇਂ ਲੱਗਦਾ ਹੈ? ਤੇ ਵੇਖੋ ਗੁਰੂ ਰਾਮਦਾਸ ਪਿਤਾ ਮਹਾਰਾਜ ਜੀ ਨੇ ਕੀ ਕਿਹਾ ਸੀ। ਕਹਿਣ ਲੱਗੇ ਇਹ ਤੇ ਸਤਿਗੁਰੂ ਦੀ ਕਿਰਪਾ ਹੈ ਜਿਨ੍ਹਾਂ ਨੇ ਮੇਰੀ ਬਾਂਹ ਫੜੀ ਹੈ, ਬਾਂਹ ਫੜ ਕੇ ਮੈਨੂੰ ਇਸ ਮੁਕਾਮ ਤੇ ਪੁੱਛਦਾ ਕਰ ਦਿੱਤਾ। ਜੇ ਸਤਿਗੁਰੂ ਨਾ ਹੁੰਦੇ ਤੇ ਸਾਡੀ ਹਾਲਤ ਕੀ ਸੀ? ਜੋ ਖਮਰੇ ਵਿਦ ਕੋਤੀ ਮੇਰੇ ਸਤਿਗੁਰਾ ਸਾਬਿਤ ਤੁਮ ਹਰ ਜਾਣੋ ਆਪੇ। ਪਰ ਚੱਕਰ ਦੀ ਜੋ ਮੇਰੀ ਹਾਲਤ ਸੀ ਮਾਲਕ ਤੁਸੀਂ ਜਾਣਦੇ ਹੋ। ਜੇ ਪੁੱਛੀਏ ਵੀ ਗੁਰੂ ਰਾਮਦਾਸ ਜੀ ਦੀ ਹਾਲਤ ਕੀ ਸੀ ਤੇ ਪਾਤਸ਼ਾਹ ਕਹਿੰਦੇ ਨੇ ਹਮ ਰੁੜਦੇ ਫਿਰਦੇ ਕੋਈ ਬਾਤ ਨਾ ਪੁੱਛਦਾ। ਔਰ ਇਹ ਗੱਲ ਬਿਲਕੁਲ ਸੱਚ ਹੈ, ਜਿਸ ਬੱਚੇ ਦੇ ਮਾਤਾ ਪਿਤਾ ਬਚਪਨ ਹੀ ਚੜ੍ਹਾਈ ਕਰ ਜਾਣ, ਲੋਕ ਆਉਂਦੇ ਬੜੇ ਨੇ ਗੱਲਾਂ ਕਰਨ ਵਾਲੇ, ਬੇਟਾ ਤੂੰ ਚਿੰਤਾ ਨਾ ਕਰ ਅਸੀਂ ਤੇਰੇ ਨਾਲ। ਜਿਵੇਂ ਹੀ ਪੰਜ ਸੱਤ ਦਸ ਦਿਨ ਲੰਘਦੇ ਨੇ ਸਾਰੇ ਆਪੋ ਆਪਣੇ ਘਰ ਚ ਜਾ ਕੇ ਆਪਣੇ ਪਰਿਵਾਰ ਤੇ ਕਰਮਾਂ ਵਿੱਚ ਰੁੱਝ ਜਾਂਦੇ ਨੇ, ਮੁੜ ਕੇ ਉਹਨੂੰ ਕੋਈ ਨਹੀਂ ਪੁੱਛਦਾ। ਗੱਲਾਂ ਵਾਲੇ ਬਹੁਤ ਮਿਲਣਗੇ ਪਰਸੋਂ ਮਾਲਣ ਵਾਲੇ। ਹੁਣ ਨਾਨੀ ਬਜ਼ੁਰਗ ਹੈ, ਉਹ ਆਪਣੇ ਘਰ ਲੈ ਆਏ, ਕਹਿੰਦੇ ਚੱਲ ਬੇਟਾ ਤੂੰ ਮੇਰੇ ਘਰ ਚੱਲ, ਕਿ ਮਾਂ ਵੀ ਕਢਾਈ ਕਰ ਗਈ ਤੇ ਉਹ ਵੀ ਕਢਾਈ ਕਰ ਗਿਆ। ਨਾਨੀ ਨੇ ਦੋਤੇ ਨੂੰ ਆਪਣੇ ਕੋਲ ਲੈ ਆਉਂਦਾ। ਹੁਣ ਤੁਸੀਂ ਵੇਖੋ ਸਮਰੱਥਾ ਨਾਨੀ ਕੋਲ ਵੀ ਨਹੀਂ ਹੈ ਵੀ ਆਪਣੇ ਦੋਤੇ ਨੂੰ ਕਿਸੇ ਵਧੀਆ ਸਕੂਲ 'ਚ ਪੜ੍ਹਾਵੇ, ਵਧੀਆ ਪਰਵਰਿਸ਼ ਕਰੇ। ਨਾਨੀ ਦੀ ਵੀ ਸਮਰੱਥਾ ਨਹੀਂ ਹੈ, ਪਰ ਬੱਚਾ ਕੌਣ ਹਾਲ ਸੀ, ਨਾਨੀ ਨੇ ਛੋਲੇ ਉਬਾਲ ਕੇ ਦੇਣੇ ਘੁੰਗਣੀਆਂ ਬਣਾ ਕੇ, ਇਹਨਾਂ ਨੇ ਜਾ ਕੇ ਘੁੰਗਣੀਆਂ ਵੇਚਣੀਆਂ। ਇੱਕ ਮੈਂ ਬੇਨਤੀ ਕਰਾਂ, ਆ ਸਾਡੇ ਬੱਚਿਆਂ ਨੂੰ ਆਖੋ ਨਾ ਕੋਈ ਕੰਮ ਕਰਨਾ, ਉਹ ਦੇਖਦੇ ਨੇ ਵੀ ਕੰਮ ਨੀਵਾਂ ਕਿ ਉੱਚਾ, ਉੱਚਾ ਨੀਵਾਂ ਵੇਖਦੇ ਨੇ ਕੰਮ ਕਰ ਲਾਂਗੇ। ਇਹ ਕੰਮ ਮੈਂ ਕਰਾਂਗਾ, ਅਸੀਂ ਵੀ ਕਰਦੇ, ਵਿਹਲਾ ਬਹਿਣਾ ਮਜ਼ਬੂਰ ਹੈ ਮਾਂ ਪਿਓ ਦੇ ਸਿਰ ਤੇ, ਔਰ ਮਾਂ ਪਿਓ ਦੇ ਕੋਲੋਂ ਖਰਚਾ ਲੈਣਾ ਮਜ਼ਬੂਰ ਹੈ, ਭਾਵੇਂ ਵਿਚਾਰੇ ਔਖੇ ਵੀ ਆਉਣ ਪਰ ਕੰਮ ਕਰਨਾ ਮਨਜ਼ੂਰ ਨਹੀਂ ਹੈ। ਪਰ ਤੁਸੀਂ ਵੇਖੋ ਜਦੋਂ ਇਹੀ ਬੱਚੇ ਵਿਦੇਸ਼ਾਂ 'ਚ ਜਾਂਦੇ ਆ ਨਾ ਜੀ, ਤੇ ਉੱਥੇ ਜਾ ਕੇ ਸਾਰੇ ਕੰਮ ਕਰਦੇ, ਨੀਵੇਂ ਤੋਂ ਨੀਵੇਂ ਕੰਮ ਹੀ ਕਰਦੇ। ਕਿਉਂ, ਹੁਣ ਕੀ ਹੋ ਗਿਆ ਤੁਹਾਨੂੰ? ਕਹਿੰਦਾ ਇੱਥੇ ਕਿਹੜਾ ਕੋਈ ਦੇਖਦਾ, ਯਾਨੀ ਕਿ ਇੱਥੇ ਕੰਮ ਕਰਦੇ ਆ ਸਾਨੂੰ ਸ਼ਰਮ ਆਉਂਦੀ ਹੈ। ਜਦੋਂ ਕਿ ਕਿਰਤ ਜਿਹੜੀ ਹੈ ਨਾ ਉਹ ਕੋਈ ਵੀ ਮਾੜੀ ਨਹੀਂ ਹੈ। ਦੂਸਰਾ ਇੱਕ ਮੈਂ ਹੋਰ ਬੇਨਤੀ ਕਰਨੀ ਚਾਹਾਂਗਾ, ਸਾਡੇ ਲੋਕਾਂ ਦਾ ਵੀ ਜਿਹੜਾ ਮਾਨਸਿਕ ਪੱਧਰ ਹੈ ਨਾ, ਇਹ ਇਹਦੇ 'ਚ ਕੋਈ ਬਦਲਾਵ ਨਹੀਂ ਆਇਆ। ਜੇ ਕਿਸੇ ਬੱਚੇ ਨੇ ਜੁਰਤ ਕਰਕੇ ਕੋਈ ਕੰਮ ਫੜ ਵੀ ਲਿਆ, ਕਿਰਤ ਫੜ ਵੀ ਲਈ ਸੀ, ਕਹਿੰਦਾ ਲੈ ਹੁਣ ਤੂੰ ਆਹ ਕੰਮ ਕਰੇਗਾ, ਤੇ ਜੇ ਆਹੀ ਕਰਨਾ ਸੀ ਫਿਰ ਪੜ੍ਹਨ ਦੀ ਕੀ ਲੋੜ ਸੀ, ਫਿਰ ਉਹਨੂੰ ਅਸੀਂ ਟੁੰਡ ਕਸੀ ਜਾਣੇ ਜਾਂ ਤਾਨੇ ਮਾਰਨੇ। ਅਗਲਾ ਕਹਿੰਦਾ ਛੱਡੋ ਪਰੇ, ਸ਼ਰਮਿੰਦਗੀ ਮਹਿਸੂਸ ਹੋ ਗਈ।
ਬਾਹਰਲੇ ਮੁਲਕਾਂ 'ਚ ਜਾਓਗੇ ਉਹਨਾਂ ਨੇ ਕਿਸੇ ਨੂੰ ਕੁਛ ਨਹੀਂ ਪੁੱਛਣਾ, ਇੱਕੋ ਗੱਲ ਪੁੱਛਦੇ ਵੀ ਤੂੰ ਜੋਬ ਕਰਦਾ। ਹਾਂਜੀ ਕਰਦਾ। ਕਿਸੇ ਨੇ ਵੀ ਪੁੱਛਣਾ ਵੀ ਤੂੰ ਕੀ ਜੋਬ ਕਰਦਾ, ਵੀ ਤੂੰ ਏਅਰਪੋਰਟ 'ਤੇ ਸਫਾਈ ਕਰਦਾ ਜਾਂ ਤੂੰ ਜਹਾਜ਼ ਦੀ ਸਫਾਈ ਕਰਦਾ ਜਾਂ ਤੂੰ ਕਿਤੇ ਹੋਟਲ 'ਤੇ, ਕਿਸੇ ਨੇ ਕੁਛ ਨਹੀਂ ਪੁੱਛਣਾ ਤੂੰ ਕੀ ਕਰਦਾ। ਇਹ ਕੋਈ ਸ਼ਬਦ ਵਰਤਦੇ ਵੀ ਤੇਰੀ ਜੋਬ ਲੱਗੀ ਹੋਈ ਆ ਜਾਂ ਤੂੰ ਜੋਬ ਕਰਨੀ ਹੈ ਜਾਂ ਤੂੰ ਜੋਬ ਕਰਦਾ, ਯੈਸ ਨੂੰ ਜਵਾਬ ਆਏਗਾ ਦੂਸਰੀ ਉਹ ਗੱਲ ਇਹ। ਅਸੀਂ ਤੇਲ ਡੁਬਾਈ ਤੱਕ ਜਾਂਦੇ ਹਾਂ। ਅੱਛਾ ਫਿਰ ਤੂੰ ਤੇ ਕੀ ਕਰਦਾ, ਫਿਰ ਤੈਨੂੰ ਕਿੰਨੀ ਤਨਖਾਹ ਦਿੰਦੇ ਆ, ਕਿੰਨਾ ਤੇਰੇ ਤੋਂ ਕੰਮ ਕਰਾਉਂਦੇ, ਵੀ ਤੁਸੀਂ ਕੀ ਲੈਣਾ। ਤੁਸੀਂ ਵੇਖੋ ਨਿਆਣਾ ਤੁਹਾਡਾ ਕੰਮ ਕਰ ਰਿਹਾ, ਉਹਨੂੰ ਖੱਲਾ ਸ਼ੇਰੀ ਤੋਂ ਬੇਟਾ ਕਿਰਤ ਕੋਈ ਵੀ ਮਾੜੀ ਨਹੀਂ ਹੈ। ਗੁਰੂ ਨਾਨਕ ਸਾਹਿਬ ਨੇ ਕਿਹਾ ਵੀ ਕਿਰਤ ਕਰੋ, ਤੂੰ ਕਿਰਤ ਕਰ ਰਹੇ ਸਾਨੂੰ ਖੁਸ਼ੀ ਹੈ। ਅੱਜ ਛੋਟੀ ਹੈ, ਕੱਲ ਵੱਡੀ ਵੀ ਬਣੀ ਹੋਊਗੀ। ਘੁੰਗਣੀਆਂ ਵੇਚਣੀਆਂ ਇਹਨਾਂ ਨੇ, ਘੁੰਗਣੀਆਂ ਵੇਚ ਕੇ ਹੁਣ ਕਿੰਨੇ ਪੈਸੇ ਬਣਦੇ। ਅਖੀਰ ਧੰਨ ਗੁਰੂ ਰਾਮਦਾਸ, ਗੁਰੂ ਰਾਮਦਾਸ ਪਿਤਾ ਮਹਾਰਾਜ ਜੀ ਦੀ ਬਾਂਹ ਗੁਰੂ ਅਮਰਦਾਸ ਜੀ ਨੇ ਫੜੀ, ਤੇ ਜਿਦਨ ਗੁਰੂ ਅਮਰਦਾਸ ਜੀ ਨੇ ਬਾਂਹ ਫੜੀ ਨਾ, ਤੇ ਫਿਰ ਕਿਹਾ ਸੀ ਗੁਰੂ ਰਾਮਦਾਸ ਪਿਤਾ ਮਹਾਰਾਜ ਜੀ ਨੇ ਗੁਰਤਗਤੀ ਤੇ ਬਰਾਜਮਾਨ ਹੋਣ ਤੋਂ ਬਾਅਦ, ਜੋ ਹਮਰੀ ਵਿਦਗੋਤੀ ਮੇਰੇ ਸਤਿਗੁਰਾਂ ਸਾਹਿਬ ਜੀ ਤੁਮ ਹਰ ਜਾਣੋ, ਆਪੇ ਹਮਰੋੜ ਤੇ ਫਿਰਤੇ ਕੋਈ ਬਾਤ ਨਾ ਪੁੱਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਫਿਰ ਕਹਿੰਦੇ ਨੇ ਤਨ ਤਨ ਗੁਰੂ ਨਾਨਕ ਜਨ ਕੇਰਾ, ਜਿਤ ਮਿਲੇ ਚੁੱਕੇ ਸਭ ਸੋਗ ਸੰਤਾਪੇ। ਗੁਰੂ ਰਾਮਦਾਸ ਜੀ ਦੇ ਜੀਵਨ 'ਚ ਗੱਲਾਂ ਬੜੀਆਂ ਨੇ, ਬਸ ਇੱਕੋ ਹੀ ਗੱਲ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਹੈ, ਕਿਉਂਕਿ ਉਹ ਗੱਲ ਤੁਸੀਂ ਰੋਜ਼ ਪੜ੍ਹਦੇ ਹੋ, ਜਿਵੇਂ ਸੋਦਰ ਦਾ ਪਾਠ ਕਰਦੇ ਹੋ।